आशीष चौधरी है। मैं नानकसर का रहने वाला हूँ और मैं 10th क्लास में पढ़ता हूँ। टोबा रोड और जंग रोड के बीच में एक आता है मोजा बाग, उसके 2 किलोमीटर पीछे एक गांव आता है छोटा सा, जो कि पाकिस्तान और पूरी दुनिया का बल्कि बहुत ही मशहूर गांव है। यहाँ पर एक सिखों का गुरुद्वारा है जिसकी हालत बहुत ही ख़राब हो चुकी है। लोग वहाँ पर कूड़ा करकट फेंक रहे हैं और आग जलाई जाती है। ये देखकर दिल को कुछ होता है कि यह सिखों की एक मुकद्दस गाह थी। हुकूमत को चाहिए कि इसको ना रेनोवेट वगैरह करवाए। नानकसर हमारा पुराना गांव है, इसकी 100 साल पुरानी तारीख है। नानकसर गांव में गुरुद्वारा सिखों हजरात का, वहां से ना तकरीबन इंडिया तक यहां पर सिख आते हैं अपने इस मकाम को देखने के लिए। अब ये बहुत ही टूट फूट का शिकार हो चुका है। यहां पर सिख आते हैं, रोते हैं और यहाँ पर लोग अंदर कूड़ा करकट फेंक रहे हैं और इसमें 24 घंटे आग जलती रहती है, जिसको देखकर दिल को कुछ होता है। लोग उसकी ना दरवाज़े, खिड़कियाँ सब कुछ उतार के ईंटें वगैरह अपने घरों में ले चुके हैं और जो इस गुरुद्वारे के आसार बाकी रह गए हैं, हुकूमत को चाहिए कि इसको और कुछ आसार बाकी बच चुके हैं, इसको हुकूमत को चाहिए इसको रेनोवेट करवाए और जो कुछ बचा चुका है बल्कि तो सारे दरवाजे खिड़कियाँ यहाँ के पिंड के लोग उठाकर ले चुके हैं और जो कुछ बचा है हुकूमत को चाहिए कि इसको ना दोबारा से रेनोवेट करे। मेरी हुकूमत से दरख्वास्त है कि इसे सारे कदीमा को महफूज किया जाए। वेलकम व्यूअर्स, असी अज नानकसर पिंड आए हैं। ये नानकसर पिंड टोबा टेक सिंह जिले तो तकरीबन 30 किलोमीटर 25 किलोमीटर के फासले के वाकई पिंड है। इतों झंग जड़ा ना 10-12 किलोमीटर झंग है। नानकसर पिंड की बड़ी अहमियत है। इतने सिखा का एक पुराना गुरद्वारा से जोड़ा हूँ खस्ता हालत बल्कि तबाह हो गया, जिद कूड़ा करके लोग सीटते हैं तो वो हर वे धुआं उठता रहा है। ये बाबा जी खादम हुसैन साहब इस पिंड नानकसर के रहने वाले ने तो ये 1947 के हिजरत करके इस पिंड आए सी। इन्हों पुछते हैं कि किस तरह इन्होंने हिजरत की, की हालात से, तो किस तरह इतने आए जी बाबा जी? हाँ जी, अस जनाब जिले जलंधर के रहने वाले हैं। हरिपुर तलवंडी साडा पिंड सी, लालपुर धोगड़ी आदमपुर चूड़ाली मदारा ये साडे लागे लागे चक सी। उत्थों गदर पिया, सानू बहुत रात नूं जसा पिया, साढ़े 40 आदमी शहीद होए। फिर असी चूड़ाली पंप च आ गए, उत्थों उठ के फिर सानू 1.5 महीने तो बाद सानू काफला लैके तुर पे मिंटरी आए। हवीरे वाली मिल पर आए तो ब्यासा दरिया चढ़िया, अद्धा पंप रुड़ गया, अद्धा बच गया। ये केड़ी जगह ते इलाका है, कित्थे इलाका कित्थे? ए जी जलंधर तो उरां 8 मील। जलंधर तो पहले ही? हाँ। अच्छा, पहले उत्थे असी 1 महीना बैठ के गुजारिया। फिर पानी खुश्क होया, फिर रास्ता बनया, फिर असी तुरे। फिर असी अंबरसर आए, अंबरसरों फिर असी रात काट के फिर असी बार्डर ते पहुँच गए। बार्डर ते सानू बड़ा पानी शानी अच्छा पिवाया, टीके लाए। फिर असी तुर उत्थों लाहौरों तीए दिन सानू गां तुर पे। फिर असी 399 दे बिच आए। इत्थे असी अपना गुजारा जिवें सेवा कीता। फिर सानू इस नाले पाकिस्तान जो आए तुसी लाहौर पहुंचे सब नो पहले? हाँ, सब नो पहले लाहौर आए थोड़ा काफला? हाँ जी, लाहौर तो बाद फिर तुसी इस पिंड आए? फिर कले कले हो गए। अच्छा, कले कले किसे पासे चले गया? अच्छा, टोबे 399 पिंड च आ गए तुसी? फिर 399 चाख च आ गए। फिर तो कुछ अरसे बाद सानू रकबा मिल गया। किन्ना रकबा लाट होया तुहानू इत्थे? सानू जी इत्थे 13 किले अलाट होया। 13 किले? हाँ। बजुर्गो जो वंड पई तो थोड़ी उम्र किन्नी सी उस वेले? उस वेले जी मैं 14 साल का सी। अच्छा, जो वंड पई 14 साल जो वंड पई है 14 साल का, मैनू हर चीज़ का पता है। हर चीज़ याद सी थोनू? हाँ, हर चीज़ याद है। जो वंड पई तो लोग जो सिखा ने हिंदुआ ने किन्ने क जुलम किए मुसलमाना ते याद? उन्होंने हद कोई नहीं। रात नू जसा पैंदा सी हर हर पिंड दे उत्ते। अच्छा, ते
किसी पिंड च 50 मर गए, किसी 40 मर गए, किसी च 10 मरे, इस तरह दिने भी जेड़ा को काबू आंदा सी मुसलमान उन्हूं शहीद कर दिंदे सी। असी फिर इत्थे पहुंचे आ, मुसलमान बेबस लाचार सीगे, हर पासे जुल्म हो रहा सी उन्हां ते। देखो जी, उन्हां नूं हुकूमत असला दिंदे सी, रफला दिंदे सी, ग्रेड दिंदे सी। साडे कोल छोटा लाठी सी, साडे कोल कोई होर समान नहीं सी। बड़ी तकलीफा नाल इत्थे पहुंचे। जदों तुसीं पाकिस्तान पहुंचे उदों पाकिस्तान दे की हालात सी इत्थे? कोई राशन कोई मिलदे, कोई चीज मिली इत्थे तुहानूं? कोई शै नहीं मिली। असीं अपने अल्लाह नूं याद करके, अपनी कमाई करके भांडा ठीकर भी बनाया। सिर्फ साडे कोल गड्डा सी, इक दो बिसरे साडे कोल जिहड़े उत्थों लै के आए सी। जदों तुसीं उत्थों चले जलंधर तों, रस्ते च कोई तुहानूं लुट्टण दी कोशिश कीती जां तुहाडे ते हमले होए रस्ते च? साडा जी इक ढंगा ਸਿੱਖਾਂ ਖੋਲਿਆ। ਅੱਛਾ। ਚੁੱਕਦਾ ਫਿਰਦਾ ਸੀ ਉਹ ਲੈ ਗਏ। ਇੱਕ ਬੱਛੂ ਜਿਹਾ ਸੀ, ਅੱਲਾ ਨੂੰ ਯਾਦ ਕੀਤਾ। ਅਸੀਂ ਫਿਰ ਜਦੋਂ ਤੁਰਿਆ ਤਾਂ ਉਹ ਬੱਛਾ ਜੋੜਿਆ, ਉਹ ਸਾਨੂੰ ਲੈ ਕੇ ਇੱਥੇ ਆ ਗਿਆ। ਅੱਛਾ। ਹਾਂਜੀ, ਇਹ ਗੁਰਦੁਆਰਾ ਜੀ ਦੇਖਣ ਮੰਗਦਾ ਸੀ, ਬਹੁਤ ਅੱਛਾ ਗੁਰਦੁਆਰਾ ਸੀ, ਬਹੁਤ ਸੋਹਣਾ ਸੀ, ਉਹਦੀ ਨਕਸ਼ਨਗਾਰ ਬਹੁਤ ਪਿਆਰੇ। ਹਾਂਜੀ, ਬਹੁਤ ਸੋਹਣਾ ਸੀ। ਬਸ ਇਹ ਕਿਹੜੇ ਸੰਚ ਬਣਿਆ ਯਾਦ ਤੋਂ? ਇਹ ਤਾਂ ਜੀ ਸਾਡਾ ਬਾਪ ਦੱਸਦਾ, ਜਦੋਂ ਗਦਰ ਭਿਆਨਾ ਉਸ ਤੋਂ 100 ਸਾਲ ਪਹਿਲੇ ਬਣਿਆ। ਯਾਨੀ ਕਿ ਜਦੋਂ 1947 ਤੋਂ 100 ਸਾਲ ਪਹਿਲੇ ਦਾ ਇਹ ਗੁਰਦੁਆਰਾ? ਜੀ, 100 ਸਾਲ ਪਹਿਲੇ ਦਾ ਗੁਰਦੁਆਰਾ, ਮੇਰਾ ਜੰਮਣ ਤੋਂ 99 ਦਾ। ਅੱਛਾ ਅੱਛਾ। ਫਿਰ ਅਸੀਂ ਇੱਥੇ, ਸਾਡਾ ਬਾਪ ਆਉਂਦਾ ਰਿਹਾ ਗੱਡਾ ਲੈ ਕੇ, ਖਤਰਾਣੀਆਂ ਨੂੰ ਸਿੱਖਣੀਆਂ ਨੂੰ ਲੈ ਕੇ। ਅੱਛਾ। ਇੱਥੇ ਇੱਕ ਮਹੀਨਾ ਮੇਲਾ ਰਹਿੰਦਾ ਸੀ ਸਿੱਖਾਂ ਦਾ। ਹਾਂ, ਸਿੱਖਾਂ ਦਾ, ਹਿੰਦੁਸਤਾਨੋਂ ਵੀ ਸਿੱਖ ਆਉਂਦੇ ਸੀ। ਇਹ ਕਿਸ ਵਜ੍ਹਾ ਨਾਲ ਮਸ਼ਹੂਰ ਗੁਰਦੁਆਰਾ ਇੱਥੇ ਸਿੱਖਾਂ ਦੀ ਕੀ ਵਜ੍ਹਾ ਸੀ? ਕਿਉਂ ਕੋਈ ਨਾਨਕ ਸਾਹਿਬ ਦੀ ਵਜ੍ਹਾ ਨਾਲ ਮਸ਼ਹੂਰ ਹੈ? ਇਸ ਤਰ੍ਹਾਂ ਮਸ਼ਹੂਰ ਇਸ ਤਰ੍ਹਾਂ, ਹਜ਼ਰਤ ਗੁਰੂ ਨਾਨਕ ਸਾਹਿਬ ਜਿਹੜੇ ਸੀਗੇ, ਹਾਂਜੀ ਹਾਂਜੀ, ਉਹ ਸਫ਼ਰ 'ਤੇ ਆਪਣੇ ਸੈਰ ਕਰਦੇ ਕਰਦੇ ਆਏ। ਇਹ ਜੰਗਲ ਵੀ ਆਬਾਨ ਸੀ। ਅੱਛਾ। ਉਹਨਾਂ ਨੇ ਇੱਥੇ ਆਣ ਕੇ ਛਾਂ ਸੀਗੀ ਅੱਛੀ, ਇੱਥੇ ਦੁਪਹਿਰ ਨੂੰ ਬੈਠੇ, ਇੱਥੇ ਉਹਨਾਂ ਨੇ ਆਪਣਾ ਅੰਨ ਪਾਣੀ ਪਕਾਇਆ, ਖਾਧਾ, ਟੁਰ ਗਏ। ਜਿਹੜੇ ਸਿੱਖ ਲੋਕ ਸੀਗੇ, ਇਹ ਹਜ਼ਰਤ ਗੁਰੂ ਨਾਨਕ ਸਾਹਿਬ ਨੂੰ ਬਹੁਤ ਮੰਨਦੇ ਸੀ, ਜਿਵੇਂ ਅਸੀਂ ਰਸੂਲੇ ਪਾਕ ਨੂੰ ਮੰਨਦੇ, ਉਹ ਵੀ ਇੱਦਾਂ ਹੀ ਮੰਨਦੇ ਸੀ। ਉਹਨਾਂ ਨੇ ਫੌਰਨ ਜਾਂ ਉਹ ਗਏ ਅਤੇ ਫੌਰਨ ਹੀ ਉਹਨਾਂ ਨੇ ਇੱਥੇ ਡੇਰਾ ਲਾ ਲਿਆ। ਜਾਨੀ ਕਿ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਬਣਾਇਆ। ਉਹਨਾਂ ਨੇ ਉਸ ਯਾਦ ਦੇ ਵਿੱਚ ਗੁਰਦੁਆਰਾ ਬਣਾਇਆ। ਬੜੀ ਬੜੀ ਦੂਰੋਂ ਹਿੰਦੁਸਤਾਨ ਦੇ ਵਿੱਚੋਂ ਵੀ, ਉਸ ਵੇਲੇ ਇਕੱਠਾ ਮੁਲਕ ਸੀ, ਉੱਧਰੋਂ ਵੀ ਅੰਦਾਜ਼ਾਂ ਆਉਂਦੀਆਂ ਸੀ। ਇਹ ਬਹੁਤ ਖੂਬਸੂਰਤ ਬਣਿਆ, ਇਹ ਤਲਾਬ ਬਣਿਆ, ਤਲਾਬ ਵੀ ਬਹੁਤ ਵੱਡਾ ਬਣਿਆ ਇੱਥੇ। ਹਾਂਜੀ, ਤਲਾਬ 14 ਪੌੜੀਆਂ ਡੂੰਘਾ ਆ। ਅੱਛਾ ਅੱਛਾ। ਇਹ ਤਲਾਬ ਜੀ ਬਣਿਆ, ਤਲਾਬ ਡੁੱਬ ਗਿਆ ਸਾਰਾ, 4-5 ਪੌੜੀਆਂ ਰਹਿ ਗਈਆਂ ਸਾਰੀਆਂ। ਇਹ ਜੀ, ਫਿਰ ਇੱਥੇ ਜਿਹੜੇ ਸਿੱਖ ਆਉਂਦੇ ਸੀ ਦੂਰਾਂ ਤੋਂ, ਮੰਨਤਾਂ ਮੰਨਦੇ ਸੀ, ਉਹਨਾਂ ਦੀਆਂ ਪੂਰੀਆਂ ਹੁੰਦੀਆਂ ਸੀ, ਉਹ ਫਿਰ ਗੰਗਾ ਨਹਾਉਂਦੇ ਸੀ। ਮੱਛੀਆਂ ਦੇ ਚਾਂਦੀ ਦੀਆਂ ਸੋਨੇ ਦੀਆਂ ਨੱਥਾਂ ਪਾ ਕੇ ਵਿੱਚ ਛੱਡਦੇ ਸੀ। ਅਤੇ ਇਹ ਮਹੀਨਾ ਮਿਲਦਾ ਰਹਿੰਦਾ ਸੀ, ਇੱਕ ਪਾਸੇ ਸਿੱਖਾਂ ਵਾਸਤੇ ਖਾਣਾ ਪੱਕਦਾ ਸੀ, ਦੂਜੇ ਪਾਸੇ ਮੁਸਲਮਾਨਾਂ ਵਾਸਤੇ ਪੱਕਦਾ ਸੀ। ਬੜੀ ਇਮਾਰਤ ਸੀ, ਹੁਣ ਇਹਦੇ ਵਿੱਚ ਟੱਟੀਆਂ ਕਰਦੇ ਆ, ਕੂੜਾ ਸਿੱਟਦੇ ਆ, ਕੋਈ ਛਤੀਰੀਆਂ ਦਾਲ ਗਿਆ, ਕੋਈ ਇੱਟਾਂ ਦਾ ਚੱਕਰ ਗਿਆ, ਬੁਰਾ ਹਾਲ ਆ। ਚਲੋ, ਉਦੋਂ ਵੰਡ ਪਈ ਤਾਂ ਉਦੋਂ ਖੂਨ ਖਰਾਬੇ ਹੋਏ, ਲੇਕਿਨ ਜਦੋਂ ਪਾਕਿਸਤਾਨ ਬਣ ਗਿਆ ਤਾਂ ਫਿਰ ਸਿੱਖਾਂ ਦਾ ਕਿਵੇਂ ਇਤਫਾਕ ਸੀਗਾ ਇੱਥੇ ਪਾਕਿਸਤਾਨ 'ਚ ਜਿਹੜੇ ਰਹਿ ਗਏ ਸੀ? ਜਦੋਂ ਪਾਕਿਸਤਾਨ ਬਣਿਆ, ਇਸ ਤੋਂ ਪਹਿਲੇ ਮੁਸਲਮਾਨ ਸਿੱਖ ਖੱਤਰੀ 'ਚ ਮਿਆਰ ਬਹੁਤ ਸਲੂਕ ਨਾਲ ਵੱਸਦੇ ਸੀ, ਬੜੇ ਹੱਦ ਸਲੂਕ ਸੀ, ਆਪਣੇ ਆਪਣੇ ਦੀਨ ਦਾ ਬੜਾ ਕਦਰ ਸੀ। ਅਤੇ ਜਿਸ ਵੇਲੇ ਵੰਡ ਪਈ ਆ, ਫਿਰ ਖੂਨ ਖਰਾਬੇ ਬੜੇ ਕੀਤੇ ਉਹਨਾਂ ਨੇ, ਅੱਛੇ ਤਰ੍ਹਾਂ ਮਾਰੇ, ਬਹੁਤ ਜ਼ੁਲਮ ਕੀਤੇ। ਜਿਹੜੇ ਬਸ ਗਏ, ਇੱਧਰ ਆ ਗਏ, ਕੋਈ ਕਿਤੇ ਚਲੇ ਗਿਆ, ਉਹ ਕਿਤੇ ਚਲੇ ਗਿਆ। ਗੁਰੂ ਨਾਨਕ ਸਾਹਿਬ ਹੋਇਆ ਇੱਥੇ, ਅੱਛਾ ਵਕਤ ਪਾਸ ਹੋਈ ਜਾਂਦਾ। ਜਦੋਂ ਤੁਸੀਂ ਹਿਜਰਤ ਕੀਤੀ, ਰਸਤੇ 'ਚ ਕੀ ਖੁਰਾਕ ਮਿਲਦੀ ਖਾਣ ਵਾਸਤੇ? ਜਦੋਂ ਤੁਸੀਂ ਖਾਣ ਵਾਸਤੇ ਜੀ, ਸਾਨੂੰ ਜਿੰਨਾ ਮਹੀਨਾ ਬੈਠ ਰਹੇ ਹਾਂ, ਸਾਨੂੰ ਭਾਈ ਅੱਧਾ ਅੱਧਾ ਪਾ ਛੋਲੇ ਮਿਲਦੇ ਸੀ ਸੁਬਾਹ, ਸ਼ਾਮ ਨੂੰ ਸਾਨੂੰ ਅੱਧਾ ਅੱਧਾ ਪਾ ਪੱਕੇ ਚਾਵਲ ਮਿਲ ਜਾਂਦੇ ਸੀ।
ਉਹ ਫਿਰ ਉੱਤੋਂ ਹਜਾਜ ਦੇ ਵਿੱਚੋਂ ਹੇਠਾਂ ਸਿੱਟਦੇ ਸੀ। ਅੱਛਾ ਅੱਛਾ। ਫਿਰ ਮਿਲਟਰੀ ਵਾਲੇ ਚੱਕ ਕੇ ਵਰਤਾਉਂਦੇ ਸੀ, ਅਸੀਂ ਖਾ ਲੈਂਦੇ, ਨਾ ਰਾਜਦੇ ਸੀ ਨਾ ਭੁੱਖੇ। ਜਿੱਥੇ ਕੋਈ ਮਰ ਗਿਆ ਰਾਤ, ਉਹਨੂੰ ਬਿਸਮਿਲਾ ਕਰਕੇ ਨੀਨੇ ਥਾਂ ਲੰਮਾ ਪਾ ਕੇ ਆਪ ਚੁਰ ਗਏ। ਆਹ ਹਾਲਾਤ ਸੀ। ਜਦੋਂ ਲੱਗੀ ਉਦੋਂ ਪੱਤੇ ਪੁੱਤੇ ਵੀ ਖਾਂਦੇ ਰਹੇ। ਉਬਾਲ ਕੇ ਜਦੋਂ ਕੋਈ ਸ਼ਾਇ ਨਾ ਮਿਲੇ, ਹਟਾਲੀਆਂ ਦੇ ਪੱਤੇ ਰਿੰਨ ਕੇ ਉਬਾਲ ਕੇ ਖਾਧੇ। ਬਹੁਤ ਔਖਾ ਵਕਤ ਪੂਰਾ ਹੋਇਆ। ਹੁਣ ਕਿੰਨੀ ਉਮਰ ਹੋ ਗਈ ਤੁਹਾਡੀ ਮਾਸ਼ਾਅੱਲਾ? ਹੁਣ ਦੇਖ ਲਓ ਜੀ, ਇਸ ਵੇਲੇ ਤੁਸੀਂ 85 ਕੁ ਸਾਲ ਉਮਰ ਆ। ਅੱਛਾ, ਮਾਸ਼ਾਅੱਲਾ। 85-90 ਨੂੰ ਪਹੁੰਚਾਇਆ, ਅੱਲਾਹ ਤਾਲਾ ਦਾ ਕਰਮ ਆ। ਮਾਸ਼ਾਅੱਲਾ, ਸਿਹਤ ਠੀਕ ਹੈ? ਫਿਰ ਤਾਂ ਬਸ ਇੱਦਾਂ, ਹੁਣ ਮੈਂ ਥੋੜ੍ਹਾ ਬਹੁਤਾ ਕੰਮ ਵੀ ਕਰ ਲੈਂਦਾ, ਪਸ਼ੂਆਂ ਦੇ ਪੱਠੇ ਵੀ ਵੱਢ ਲੈਂਦਾ। ਨਜ਼ਰ ਠੀਕ ਹੈ ਤੁਹਾਡੀ? ਨਜ਼ਰ ਕਮਜ਼ੋਰ ਆ ਹੁਣ। ਅੱਛਾ ਅੱਛਾ। ਸ਼ੂਗਰ ਹੁਣ ਇੱਥੇ ਤੁਹਾਡੇ ਕੋਲ ਉੱਠਣਾ ਨਾ ਤਾਂ ਮੁਸ਼ਕਿਲ ਘਰ ਪਹੁੰਚਣ ਦਾ। ਨਹੀਂ, ਸ਼ੂਗਰ ਬਲੱਡ ਪ੍ਰੈਸ਼ਰ ਕੁਛ ਰਹਿੰਦਾ ਤੁਹਾਨੂੰ? ਨਾ, ਕੋਈ ਸ਼ਾਇ ਨਹੀਂ। ਕੋਈ ਸ਼ਾਇ ਨਹੀਂ ਮੈਨੂੰ, ਮੈਨੂੰ ਕਮਜ਼ੋਰੀ ਆ, ਘਰ ਗਰੀਬੀ ਆ। ਹਕੂਮਤ ਅੱਗੇ ਕੀ ਅਪੀਲ ਕਰਦੇ ਹੋ ਤੁਸੀਂ? ਕੀ ਤੁਹਾਡੇ ਦਿਲ ਦੀ ਆਵਾਜ਼ ਆ? ਸਾਡੇ ਦਿਲ ਦੀ ਆਵਾਜ਼ ਕੀ ਹੋਣੀ ਆ? ਸਾਡਾ ਹਕੂਮਤ ਨੇ ਸਾਨੂੰ ਕੀ ਦੇਣਾ? ਜੇ ਬਾਰਡਰ ਖੁੱਲ੍ਹ ਜਾਣ ਤਾਂ ਜਾਓਗੇ ਤੁਸੀਂ ਇੰਡੀਆ? ਇਨਸ਼ਾਅੱਲਾ ਸਾਨੂੰ ਬੁਲਾਉਣ, ਅਸੀਂ ਹੁਣੇ ਜਾਲਾ ਚੱਕ ਕੇ ਆਪਣੇ ਵਤਨ ਚਲੇ ਜਾਵਾਂਗੇ। ਕੋਈ ਤੁਹਾਨੂੰ ਯਾਦ ਆ ਉੱਥੇ ਆਪਣੇ ਯਾਰ ਬੇਲੀ? ਮੈਂ ਕਹਿੰਦਾ ਜੀ, ਯਾਰ ਬੇਲੀ ਨਾਲ ਹਰੀਪੁਰ ਚੱਕ ਸੀ, ਉੱਥੇ ਸਕੂਲ ਸੀਗਾ। ਉੱਥੇ ਕੌਣ ਸੀ ਤੇਰੇ ਹਰੀਪੁਰ ਚ? ਹਰੀਪੁਰ ਦਾ ਖੱਤਰੀ ਸੀ, ਸਿੱਖ ਸੀ। ਕੀ ਨਾਮ ਉਹਨਾਂ ਬੰਦਿਆਂ ਦਾ? ਤੇ ਕਰਤਾਰ ਸਿੰਘ ਸੀ, ਜਗੇਰ ਸਿੰਘ ਸੀ, ਹੋਰ 5-7 ਆਦਮੀ ਇਸੇ ਤਰ੍ਹਾਂ। ਹੁਣ ਮੈਂ 14 ਸਾਲ ਦਾ ਸੀ, ਮੁੱਦਤ ਗੁਜ਼ਰ ਗਈ ਆ, ਹੁਣ 90 ਸਾਲ ਉਮਰ ਹੋ ਗਈ। ਕੋਈ ਜ਼ਿੰਦਾ ਤੁਹਾਡਾ ਕੋਈ ਯਾਰ ਦੋਸਤ ਉੱਥੇ ਜ਼ਿੰਦਾ ਹੋਵੇ ਪਤਾ ਹੈ? ਨਾ, ਕੋਈ ਪਤਾ ਲੱਗਿਆ ਕੋਈ ਯਾਰ? ਦੇਖੋ ਨਾ, ਮੇਰੀ ਗੱਲ ਸੁਣੋ, ਹੁਣ ਮੇਰੇ ਹਾਣੀ ਜਿਹੜੇ ਸੀਗੇ ਇੱਥੇ ਵੀ, ਉਹ ਫੌਤ ਹੋ ਚੁੱਕੇ ਆ। ਅੱਲਾ ਨੇ ਖਾਰਾ ਮੇਰੀ ਉਮਰ ਕਿੰਨੀ ਕੁ ਲਿਖੀ ਹੋਈ ਆ।